ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਜੀ ਇੱਕ ਚਕਾਰਾ ਛੱਡਦੇ ਹਾਂ ਅਸੀਂ ਸਾਰੇ ਜਾਣੇ, ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। परिवार इन 2000 किलोमीटर तो 1800 किलोमीटर तो दूरों इन अज लैन ले आए ने महाराष्ट्र तो यहाँ परिवार लभ्या। अड़ीकदा अड़ीकदा बाप चल वसिया 14 साल हो गए थी छोटू नूं अपने घरों अपने घरद्या दे नालों पिछड़े हुए नूं ते अज 14 साल बाद अपने परिवार नूं लभ्या। ये छोटू का भरा वा, मिलो छोटू, मिलो भाई को मिलो, मिलो भाई को वाहेगुरू वाहेगुरू। ते ये वीर मेंटली ठीक नहीं सीगा, फगवाड़े शहर तो जलंधर डिस्ट्रिक्ट का शहर आ फगवाड़ा, उत्थों वीरे मिलिया सी, कूड़े के ढेर ते सौंदा सी, कूड़ा ही खाई जांदा सी, बहुत माड़े हालात सी, गंदे कपड़े हाथ पैर इहदे गले पए सी जदों इह वीर सानूं मिलिया सी। अंजना भैण आ उत्थों दी फगवाड़े शहर दी रहण वाली सोशल वर्कर आ भैण, उहने भैण ने इहनूं वीर नूं उत्थों देखिया, इहदे हालात देख के उह अपने नाल लै गए, अपने घर लै के गए, फिर उस तों बाद उहनां ने साडे कोल लै के आंदा दवाई दवाउण दे लई, इत्थे आए दे हालात देख के असीं अपने कोल रखे। 1 साल हो गया साडे कोल रहिंदे नूं छोटो नूं, ते 1 साल तो असीं इहनूं दवाई दवा रहे सी, साइकैट्रिक्स मैडिसिन चलदी सी, हौली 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 फर्क पैंदा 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 ते इहनूं फिर फर्क पै गया। आ उस टाइम दीआं तस्वीरां वा छोटू दियाँ जदों सानूं छोटू मिलिया सीगा जी, आ तुसीं देख सकते हो आ हालात सी छोटू दे उस टाइम दे, नाल इदां दे कपड़े पाए हुए सी इहदे, ये देखिए भाई साहब अपने घर पे इसको रखा, खुद ही उन्होंने इसकी सेवा की, नहलाया। भैन आ वो अंजना जिन्हें इन अपने घर रखा, उस भैन ने ए नौ देखो किटे किटे सी नाखुन, वाहेगुरु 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 वाहेगुरु। उन्हें स्नान पानी करा के फिर इन वीर नु अपने घरे रखे, इस कपड़ों में मिला था जी, ये हालात थे इसके लिए मैंने कहने, वाहेगुरु वाहेगुरु वाहेगुरु। तो ਜੇ ਵਾਲੇ ਹਾਲਾਤ ਸੀਗੇ ਜੀ ਇਹਦੇ, ਹੋਰ ਛੋਟੂ ਦੇ ਉਸ ਟਾਈਮ ਜਦੋਂ ਇਹ ਮਿਲਿਆ ਸੀਗਾ ਸਾ ਉਹਨੂੰ ਭੈਣ ਨੂੰ, ਅਤੇ ਉਹ ਭੈਣ ਦੀ ਦਲੇਰੀ ਆ ਜਿਹੜੀ ਇਹਨੂੰ ਆਪਣੇ ਘਰ ਲੈ ਕੇ ਗਈ, ਉਹ ਆਪਣੇ ਘਰ ਰੱਖਿਆ ਉਹਨੇ ਇਹਨੂੰ 2-3 ਦਿਨ, ਤਾਂ ਫਿਰ ਇਸ ਤੋਂ ਬਾਅਦ ਸਾਡੇ ਕੋਲ ਲੈ ਕੇ ਆਏ, ਅਤੇ ਅੱਜ ਛੋਟੂ ਆਪਣੇ ਘਰ ਚੱਲਿਆ, ਆਪਣੇ ਪਰਿਵਾਰ ਦੇ ਵਿੱਚ ਚੱਲਿਆ ਵਾਪਸ, ਅਤੇ ਬਾਈ ਸਾਹਿਬ ਲੈਣ ਆਏ। ਆਪਣਾ ਕਿਆ ਨਾਮ ਬੋਲਾ ਆਪਣੇ? ਬੱਬਲੂ ਪ੍ਰਹਲਾਦ ਇੰਗੋਲੇ ਦਾ ਨਾਮ ਆ। ਆਪਣੇ ਗਾਓ ਕਾ ਨਾਮ? मुर्तिजापुर जिला अकोला, अकोला जिला है मुर्तिजापुर, इन्हों का गाँव आ, महाराष्ट्र के रहने वाले, ये इन्हों के पिंड के दोनों लड़के नाल आए ने, ट्रेन से ये चढ़ के आए ने वापस, कल दियां हुण असीं टिकटां देख रहे इन्हां दियां वापस जाण दियां वी। ये पिछे अज जिहड़ा तुहानूं लाइव होया इहदा कारण तां इह सी कि इहदे बारे दसना, ये सारियां तुहाडियां दुआवां तुहाडियां अरदासां ते उस अल्लाह दी उस राम दी उस वाहिगुरु दी उस भगवान दी कृपा वा जिहदे करके अज छोटू अपने घर चलिया। ते दूसरी सब तो वड्डी जिहड़ी इहदा क्रैडिट जांदा स्पैशल
ਸਾਡੇ ਅਸ਼ਵਨੀ ਬਾਈ ਜੀ ਦੀ ਫੈਮਿਲੀ ਨੂੰ, ਅਸ਼ਵਨੀ ਬਾਈ ਜੀ ਸਾਡੇ ਟੀਮ ਦੇ ਮੈਂਬਰ ਨੇ, ਸਾਡੇ ਪਰਿਵਾਰ ਦੇ ਮੈਂਬਰ ਨੇ। ਹੁਣ ਤੱਕਰ ਉਹਨਾਂ ਨੇ ਬੜੇ ਮੈਂਬਰਾਂ ਦੇ ਘਰ ਲੱਭੇ ਆ ਸੋਸ਼ਲ ਮੀਡੀਆ ਦੇ ਜ਼ਰੀਏ, ਉਹਨਾਂ ਦੀ ਬੇਟੀ ਅਤੇ ਉਹ ਰਲ ਕੇ ਪ੍ਰਿੰਕਾ ਭੈਣ ਹੋਣੀ ਸੋਸ਼ਲ ਮੀਡੀਆ ਦੇ ਜ਼ਰੀਏ ਹੌਲੀ ਹੌਲੀ ਕਰਦੇ ਕਰਦੇ ਘਰ ਤੱਕਰ ਪਹੁੰਚ ਜਾਂਦੇ ਆ। ਅੱਜ ਛੋਟੂ ਵੀ ਵੀਰ ਆਪਣੇ ਘਰ ਚੱਲਿਆ, ਉਸ ਪਰਿਵਾਰ ਦੀ ਬਹੁਤ ਵੱਡੀ ਇਹਦੇ ਵਿੱਚ ਯਾਨੀ ਕਿ ਕਹਿ ਦਈਏ ਐਫਰਟ ਸੀਗੇ। ਇਹ ਛੋਟੂ ਵੀਰ ਸਾਡੇ ਕੋਲ ਇੱਕ ਸਾਲ ਤੋਂ ਰਹਿ ਰਿਹਾ, ਇਹਦੀ ਦਵਾਈ ਚੱਲਦੀ ਸੀ ਦਿਮਾਗ ਦੀ, ਅਤੇ ਦੋ ਤਿੰਨ ਮਹੀਨੇ ਪਹਿਲਾਂ ਕਾਫੀ ਠੀਕ ਹੋ ਗਿਆ ਸੀ ਹੁਣ ਇਹ, ਅਤੇ ਦੱਸਣਾ ਸ਼ੁਰੂ ਕਰਤਾ ਇਹਨੇ ਆਪਣਾ ਨਾਮ, ਆਪਣੇ ਪਿੰਡ ਦਾ ਨਾਮ, ਆਪਣੇ ਜ਼ਿਲ੍ਹੇ ਦਾ ਨਾਮ, ਅਤੇ ਅਸੀਂ ਨੋਟ ਕਰਨਾ ਸ਼ੁਰੂ ਕੀਤਾ। ਸਾਡੇ ਪ੍ਰਿੰਸੀਪਲ ਆ ਟੀਮ ਦਾ ਮੈਂਬਰ, ਉਹਨੇ ਇਹ ਤੋਂ ਪੁੱਛ ਕੇ ਸਾਰਾ ਨਾਮ ਪਤਾ ਲਿਖ ਕੇ ਅਸ਼ਵਨੀ ਬਾਈ ਨੂੰ ਦੱਸਿਆ, ਤਾਂ ਫਿਰ ਉਹਨਾਂ ਨੇ ਲੱਭਣਾ ਸ਼ੁਰੂ ਕਰਤਾ, ਅਤੇ ਫਿਰ ਉੱਥੋਂ ਦੀ ਪੁਲਿਸ ਦੇ ਨਾਲ ਗੱਲ ਹੋਈ। ਆਪਣੇ ਪੁਲਿਸ ਪੁਲਿਸ ਗਈ ਸੀ ਆਪਣੇ ਘਰ, ਯਾਨੀ ਕਿ ਅੱਜ ਸੋਸ਼ਲ ਮੀਡੀਆ ਦੇਖੋ ਕਿਹੜਾ ਵੱਡਾ ਪਲੇਟਫਾਰਮ ਆ, ਅਤੇ ਕਿੱਡੀ ਵੱਡੀ ਉਹਦੀ ਯਾਨੀ ਕਿ ਅੱਜ ਲੋੜ ਵੀ ਆ, ਅਤੇ ਉਹਦਾ ਫਾਇਦਾ ਵੀ ਬਹੁਤ ਵੱਡਾ ਮਿਲ ਰਿਹਾ। 14 ਸਾਲ ਤੋਂ ਇਹ ਪਰਿਵਾਰ ਜਿਹੜਾ ਆਪਣੇ ਬੱਚੇ ਨੂੰ ਖੋਏ ਹੋਏ ਨੂੰ ਲੱਭ ਰਿਹਾ ਸੀ, ਅਤੇ ਇਹ ਕਹਿੰਦੇ 2-3 ਸਾਲ ਅਸੀਂ ਲੱਭਿਆ, ਉਸ ਤੋਂ ਬਾਅਦ ਅਸੀਂ ਲੱਭਣਾ ਵੀ ਬੰਦ ਕਰਤਾ, ਸਾਨੂੰ ਐਂ ਸੀਗਾ ਵੀ ਖਤਮ ਹੋ ਗਿਆ, ਉਹ ਮਰ ਗਿਆ, ਉਹ ਇਹ ਬ੍ਰਦਰ ਦੀ ਆਪਦੀ ਯਾਨੀ ਕਿ ਵੜ ਆਪ ਕੋ ਜਬ ਜੇ ਢੂੰਡਾ ਆਪਣੇ ਗੁੰਮ ਗਿਆ ਜੈਸੇ 14 ਸਾਲ ਪਹਿਲੇ 2007 ਮੈਂ ਆਪਣੇ ਬੋਲਿਆ ਹੈ ਨਾ ਚਲਾ ਗਿਆ ਤਾਂ ਘਰ ਸੇ, ਤੋ 2007 ਸੇ ਜੈਸੇ ਘੁੰਮਾ ਬਾਬੇ ਢੂੰਡਾ ਰਿਸ਼ਤੇਦਾਰੋਂ ਮੈਂ ਕਹੀਂ ਮਿਲਾ ਨਹੀਂ ਆਪਕੋ, ਕਹੀਂ ਨਹੀਂ ਮਿਲਾ, ਕੋਈ ਕਿਸੀ ਨੇ ਬਤਾਇਆ ਵੀ ਜਾਂ ਦੇਖਾ ਤਾਂ ਕਹੀਂ ਦੇਖਾ, ਆਜੂ ਆਜੂ ਵੀ ਸ਼ਹਿਰ ਮੈਂ ਵੀ ਦੇਖਾ ਪਰ ਮਿਲਾ ਨਹੀਂ, ਕਹੀਂ ਪਤਾ ਨਹੀਂ, 2-3 ਸਾਲ ਉਸ ਨੂੰ ਢੂੰਡਾ ਬਾਅਦ ਵੀ ਹਮਨੇ ਕੀ ਆਪ ਭਗਵਾਨ ਕੀ ਬੋਸੇ ਕੋ ਆਜੇ। ਤੋ ਜਬ ਆਪਕੇ ਪਿਤਾ ਜੀ ਚਲ ਵਸੇ ਹਾਂ, ਤੋ ਉਨਕੇ ਵੀ ਮਨ ਮੇ ਥਾ ਵੀ ਮੇਰਾ ਬੇਟਾ ਨਹੀਂ ਮਿਲਾ, ਨਹੀਂ ਨਹੀਂ ਮਿਲਾ, ਗਿਆ ਮਿਲਾ, ਹਾਲਤ ਬਹੁਤ ਖਰਾਬ ਸੀ ਗਿਆ ਤਬ ਪਿਤਾ ਜੀ ਕੇ ਇਸਕੀ ਇਸਕੀ ਹਾਂ ਪਿਤਾ ਜੀ ਠੀਕ ਨਹੀਂ, ਹਾਂ ਮੈਂਟਲ ਠੀਕ ਨਹੀਂ ਸੀ ਇਸਕੇ ਲਗਾਵਾ, ਪਿਤਾ ਜੀ ਚਲੇ ਹਨ ਇਸੀ ਕੀ ਟੈਨਸ਼ਨ ਮੈਂ ਚਲਦਾ ਨਹੀਂ ਸੀ। ਭਾਈ ਸਾਹਿਬ ਇਸਕੋ ਹੁਆ ਕਿਆ ਥਾ ਜੀ, ਪਾਗਲਾ ਕੈਸੇ ਗਏ ਥੇ, ਕੋਈ ਮੱਕੇ ਸੇ ਜੋ ਇਮਲੀ ਕੇ ਬੂਟੇ ਪੇ ਆਤਾ ਥੇ, ਇਹ ਬਾਰ ਬਾਰ ਨਹੀਂ ਇਹ ਨਾ ਇਮਲੀ ਦੇ ਬੂਟੇ ਦੇ ਉੱਪਰ ਚੜਿਆ ਹੋਇਆ ਸੀਗਾ, ਇਮਲੀ ਤੋੜਨ ਦੀ ਕੋਸ਼ਿਸ਼ ਕਰਦਾ ਸੀ, ਉੱਥੇ ਮਖਿਆਲ ਲੱਗਿਆ ਸੀ, ਛੱਤਾਂ ਲੱਗਿਆ ਸੀ ਮਖਿਆਲ ਦਾ, ਵੱਡੀ ਮੱਖੀ ਡੂਮਣੇ ਵਾਲੀ, ਉਹ ਮੱਖੀ ਕਿਤੇ ਉੱਡ ਖੜੀ, ਉਹ ਸਾਰੀ ਇਹਦੇ ਮੱਖੀ ਸਿਰ 'ਤੇ ਬੈਠ ਗਈ, ਇਹ ਦੱਸਦੇ ਸੀ ਪੂਰਾ ਸਿਰ ਇਹਦਾ ਮੱਖੀਆਂ ਨਿਕਾ ਲਿਆ। ਕਿਤਨੇ ਡੰਗ ਲੱਗੇ ਹੋਗੇ, 1000 ਸੇ ਵੀ ਜ਼ਿਆਦਾ, 1000 ਸੇ ਵੀ ਤੋਂ ਵੀ ਜ਼ਿਆਦਾ ਲੋਕ ਮੱਖੀਆਂ ਨੇ ਇਹਨੂੰ ਕੱਟ ਲਿਆ ਸੀ, ਖਾਲੀ ਲਾਲ ਲਾਲ ਹੋ ਗਿਆ ਪੂਰਾ, ਤੋ ਉਦੋਂ ਬਾਅਦ ਉਸਕੇ ਬਾਅਦ ਵੀ ਮੈਂਟਲੀ ਹੋ ਗਿਆ, ਮੈਂਟਲੀ ਹੋ ਗਿਆ ਉਹਦਾ, ਠੀਕ ਨਹੀਂ ਹੋਇਆ, ਹਸਪੀਟਲ ਲੈ ਗਏ, ਕਹੇ ਦਵਾ ਪਾਣੀ ਕਰੇ ਉਸਕੇ ਲਈ, ਹਾਂਜੀ 12 ਮਹੀਨੇ ਕਰੇ ਰਹਿ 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 ਆਤਾ ਤਾ ਜਾ ਥੋੜਾ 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 ਜੋ ਗਏ ਇੱਕ ਵਾਰ ਆਏ ਵਾਪਸ ਹੀ ਨਹੀਂ ਆਏ, ਯਾਨੀ ਕਿ ਉਹ ਮੱਖੀਆਂ ਦੇ ਨਾਲ ਉਹਦੀ ਜਿਹੜੀ ਪੋਇਜ਼ਨ ਸੀ ਉਹਦੇ ਕਰਕੇ ਜਾਂ ਕਿੱਦਾਂ, ਅਤੇ ਛੋਟੂ ਮੈਂਟਲੀ ਅਪਸੈਟ ਹੋ ਗਿਆ ਅਤੇ 14 ਸਾਲ ਪਹਿਲਾਂ ਘਰੋਂ ਗੁੰਮ ਗਿਆ ਸੀ, ਅਤੇ ਅੱਜ ਉਹ ਸੋਸ਼ਲ ਮੀਡੀਆ ਜਿਹੜਾ ਹੈ ਨਾ, ਅੱਜ ਆਪਾਂ ਜਿਹਨੂੰ ਸਾਰੇ ਸਮਝਦੇ ਹਾਂ ਵੀ ਸੋਸ਼ਲ ਮੀਡੀਆ ਇੱਕ ਬੜਾ ਵੱਡਾ ਪਲੇਟਫਾਰਮ ਆ, ਪਰ ਜੇ ਉਹਦੀ ਸਹੀ ਵਰਤੋਂ ਕਰੀਏ, ਪਰ ਜੇ ਉਹਦੀ ਗਲਤ ਵਰਤੋਂ ਕਰੀਏ ਉਹ ਬਹੁਤ ਮਾੜੀ ਚੀਜ਼ ਵੀ ਆ, ਜ਼ਿੰਦਗੀਆਂ ਖਤਮ ਵੀ ਕਰ ਦਿੰਦੀ ਆ, ਅਤੇ ਅੱਜ ਕਿੰਨੀਆਂ ਜ਼ਿੰਦਗੀਆਂ ਇਹਨੇ ਬਚਾਈਆਂ। ਇਹ ਵੀਰ ਆਪਣੇ ਘਰ ਜਾਊਗਾ, ਆਪਣੀ ਮਾਂ ਨੂੰ ਜਦੋਂ ਮਿਲੂਗਾ, ਇਹਦੀ ਮਾਂ ਨੂੰ ਜਦੋਂ ਜਾ ਕੇ ਆਪਣੀ ਨੂੰ ਜੱਫੀ ਪਾਊਗਾ, ਉਹਦੀ ਛਾਤੀ ਨੂੰ ਲੱਗੂਗਾ, ਕਿਹਨੂੰ ਇਹ ਪੁੱਤ ਨੂੰ ਮਿਲੂਗੀ ਜਦੋਂ ਮਾਂ, ਜਦੋਂ ਅਸੀਂ ਵੀਡੀਓ ਕਾਲ 'ਤੇ ਗੱਲ ਕੀਤੀ ਸੀ ਉਹ ਇੰਨੇ ਖੁਸ਼ ਸੀ, ਇਹਦੀ ਭੈਣ ਆ, ਇਹਦੀ ਸਿਸਟਰ ਇੱਕੋ ਹੀ ਭੈਣ ਆ, ਇਹ 3 ਭਰਾ ਵਾ, ਜੇ ਇਹ ਸਭ ਤੋਂ ਵੱਡਾ ਵਾ, ਇਹ ਵਿਚਾਲੜਾ 21 ਤੋਂ ਛੋਟਾ ਵਾ, ਅਤੇ ਇਹਨਾਂ ਦੀ ਜੋ ਬਹਿਣ ਹੈ ਦੀਦੀ ਹੈ ਉਹ ਸਭ ਤੋਂ ਛੋਟੀ ਹੈ ਜਾਂ ਬੜੀ ਹੈ? ਛੋਟੀ ਹੈ ਸਰ, ਸਭ ਤੋਂ ਛੋਟੀ, ਅਤੇ ਉਹ ਰੱਖੜੀ ਬਣਾਉਣ ਬੰਨ੍ਹਣ ਵਾਲਾ ਹੱਥ ਜਿਹੜਾ ਉਹਨੂੰ 14 ਸਾਲਾਂ ਤੋਂ ਮਿਲ ਨਹੀਂ ਸੀ ਰਿਹਾ, ਜਦੋਂ ਭੈਣ ਉਸ ਗੁੱਟ ਨੂੰ ਫੜੂਗੀ ਉਹਨੂੰ ਕਿੰਨਾ ਜ਼ਿਆਦਾ ਸ਼ਾਂਤੀ ਮਿਲੂਗੀ ਉਹਦੇ ਬਾਅਦ, ਆਪਾਂ ਮਹਿਸੂਸ ਹੀ ਨਹੀਂ ਕਰ ਸਕਦੇ ਭਰਾਵੋ। ਪਰ ਅੱਜ ਅੱਜ ਅਸੀਂ ਇੱਕ ਬੇਨਤੀ ਕਰਦੇ ਹਾਂ ਤੁਹਾਨੂੰ, ਆਪਣੇ ਪੰਜਾਬ 'ਚ ਨਹੀਂ ਪੂਰੇ ਭਾਰਤ ਦੇ ਵਿੱਚ ਲੱਖਾਂ ਹੀ ਲੋਕ ਨੇ ਇੱਦਾਂ ਦੇ, ਵੱਡੇ ਸ਼ਹਿਰਾਂ 'ਚ ਬਹੁਤ ਵੱਡੀ ਤਾਦਾਦ 'ਚ ਨੇ, ਸਾਡਾ ਲੁਧਿਆਣੇ ਵਰਗਾ ਸ਼ਹਿਰ ਆ ਜਿਹੜਾ, ਇਹਦੇ ਵਿੱਚ ਕਰੀਬ 7-7.5 ਸੌ ਬੰਦਾ ਤਾਂ ਸਾਡੀ ਨੌਲੇਜ ਦੇ ਵਿੱਚ ਆ ਜਿਹੜਾ ਇੱਦਾਂ ਬੈਠਾ ਪੁਲਾਂ ਦੇ ਥੱਲੇ, ਸੜਕਾਂ ਦੇ ਉੱਪਰ, ਫਲਾਈਓਵਰਾਂ ਦੇ ਥੱਲੇ ਪਿਆ, ਉੱਪਰ ਪਿਆ, ਸਟੇਸ਼ਨ ਦੇ ਬਾਹਰ, ਬੱਸ ਸਟੈਂਡ ਦੇ ਬਾਹਰ, ਮੰਦਰਾਂ ਦੇ ਬਾਹਰ, ਗੁਰੂ ਘਰਾਂ ਦੇ ਬਾਹਰ, ਗਿਰਜਿਆਂ ਦੇ ਬਾਹਰ, ਮਸੀਤਾਂ ਦੇ ਕਿਉਂਕਿ ਪੀਰਾਂ ਦੀ ਜਗ੍ਹਾ ਦੇ ਬਾਹਰ ਬਹੁਤ ਲੋਕ ਪਏ ਨੇ ਲੁਧਿਆਣੇ ਸ਼ਹਿਰ 'ਚ, ਇੱਦਾਂ ਦੇ ਬੈਠੇ ਨੇ ਮੈਂਟਲੀ ਅਪਸੈਟ ਨੇ, ਕੋਈ ਯੂਪੀ, ਬਿਹਾਰ, ਅਸਾਮ, ਆਂਧਰਾ ਪ੍ਰਦੇਸ਼, ਕਰਨਾਟਕ, ਤਾਮਿਲਨਾਡੂ, ਪਤਾ ਨਹੀਂ ਕਿੱਥੋਂ ਕਿੱਥੋਂ ਲੋਕ ਵਿਚਾਰੇ ਇੱਥੇ ਆ ਜਾਂਦੇ ਨੇ, ਹੈ ਨਾ, ਅਤੇ ਉਹ ਮੰਦਬੁੱਧੀ ਲੋਕ 10-10, 15-15, 20-20 ਸਾਲਾਂ ਤੋਂ ਜ਼ਿੰਦਗੀਆਂ ਜਿਉਂ ਜਾਂਦੇ ਨੇ, ਕਿਸੇ ਮੰਦਰ ਦੇ ਬਾਹਰ ਬੈਠੇ ਨੇ, ਉਹਨਾਂ ਨੂੰ ਕੋਈ ਰੋਟੀ ਦੇ ਰਿਹਾ, ਪ੍ਰਸ਼ਾਦ ਦੇ ਗਿਆ, ਗਰਮੀਆਂ 'ਚ ਕੱਪੜੇ ਦੇ ਜਾਂਦਾ, ਸਰਦੀਆਂ ਦੇ ਵਿੱਚ ਰਜਾਈਆਂ ਦੇ ਜਾਂਦੇ, ਉਹ ਜ਼ਿੰਦਗੀ ਚੱਲੀ ਜਾਂਦੀ ਆ। ਕਈ ਇੱਦਾਂ ਦੇ ਵੀ ਆ ਜਿਨ੍ਹਾਂ ਦੇ ਸਰਦੀਆਂ ਦੇ ਵਿੱਚ ਗਰਮੀਆਂ ਵਾਲੇ ਮੋਟੇ ਕੱਪੜੇ ਪਾਏ ਹੁੰਦੇ ਆ, ਕਈ ਇੱਦਾਂ ਦੇ ਵੀ ਆ ਜਿਨ੍ਹਾਂ ਦੇ ਸਰਦੀਆਂ ਦੇ ਵਿੱਚ ਪਤਲੇ ਕੱਪੜੇ ਪਾ ਕੇ ਘੁੰਮੀ ਜਾਂਦੇ ਨੇ। ਪਰ ਗੱਲ ਕੀ ਆ, ਅਸੀਂ ਅੱਜ ਇੱਕ ਬੇਨਤੀ ਕਰਦੇ ਹਾਂ ਵੀ ਜੇ ਤੁਸੀਂ ਸਾਰੇ ਇੱਕ ਛੋਟੀ ਜਿਹੀ ਕੋਸ਼ਿਸ਼ ਕਰੋ, ਜ਼ਰੂਰੀ ਨਹੀਂ ਸਸਤਾ ਜੀ ਭੇਜਣਾ ਕਿਸੇ 'ਚ, ਸਾਨੂੰ ਬਹੁਤ ਫੋਨ ਆਉਂਦੇ ਨੇ ਇੱਦਾਂ ਦੇ ਮੰਦਬੁੱਧੀ ਵੀਰਾਂ ਵਾਸਤੇ, ਅਸੀਂ ਹੁਣ ਸਾਰਿਆਂ ਨੂੰ ਨਹੀਂ ਰੱਖ ਸਕਦੇ, ਅਸੀਂ ਇੱਥੇ
ਲੱਖਾਂ ਬੰਦੇ ਇਕੱਲੇ ਲੁਧਿਆਣੇ ਸ਼ਹਿਰ ਦੀ ਗੱਲ ਕਰੀਏ 700 ਬੰਦੇ ਨੂੰ ਵੀ ਇੱਕੋ ਸਾਡੇ ਸ਼ਹਿਰ 'ਚ ਹੀ ਬੈਠੇ ਨੇ ਸਾਰਿਆਂ ਨੂੰ ਅਸੀਂ ਕਿੱਦਾਂ ਸਾਂਭ ਸਕਦੇ ਹਾਂ ਇੱਥੇ ਹੈ ਨਾ ਪਰ ਜੇ ਆਪਾਂ ਸਾਰੇ ਜਾਣੇ ਆਪਣੀ ਇੱਕ ਜ਼ਿੰਮੇਵਾਰੀ ਸਮਝੀਏ ਜਦੋਂ ਤੁਸੀਂ ਮੰਦਰ ਜਾਂਦੇ ਹੋ ਪਿਛਲੇ 10 ਸਾਲਾਂ ਤੋਂ ਤੁਸੀਂ ਦੇਖ ਰਹੇ ਹੋ ਇੱਕ ਬੰਦਾ ਉੱਥੇ ਹੀ ਬੈਠਾ ਉਹ ਹਰ ਰੋਜ਼ ਤੁਹਾਨੂੰ ਮਿਲਦਾ ਤੁਸੀਂ ਉਹਨੂੰ ਪੁੱਛਦੇ ਹੋ ਉਹ ਦੱਸ ਵੀ ਨਹੀਂ ਪਾ ਰਿਹਾ ਕੋਈ ਮੰਦ ਬੁੱਧੀ ਕਈ ਤਾਂ ਚਲੋ ਬੈਗਰ ਹੁੰਦੇ ਨੇ ਭਿਖਾਰੀ ਹੁੰਦੇ ਨੇ ਕੋਈ ਕਿੱਦਾਂ ਪਰ ਜਿਹੜੇ ਬੰਦੇ ਤੁਹਾਨੂੰ ਲੱਗਦਾ ਵਾ ਵੀ ਇਹ ਘਰੋਂ ਗੁੰਮਿਆ ਲੱਗਦਾ ਮੈਂਟਲੀ ਠੀਕ ਨਹੀਂ ਲੱਗਦਾ ਉਹ ਬੰਦੇ ਦੀ ਜੇ ਤੁਸੀਂ ਇੱਕ ਛੋਟੀ ਜਿਹੀ ਵੀਡੀਓ ਬਣਾਵੋ ਬਣਾ ਕੇ ਉਹਨੂੰ ਪੋਸਟ ਨੂੰ ਸ਼ੇਅਰ ਕਰ ਦਿਓ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਆਪਣੇ 'ਤੇ ਅਤੇ ਉਹ ਬੰਦਾ ਤੁਹਾਨੂੰ ਹਰ ਰੋਜ਼ ਉੱਥੇ ਮਿਲਦਾ ਨਾਲੇ ਪਤਾ ਉੱਥੇ ਬੈਠਾ ਪੱਕਾ ਹੋ ਸਕਦਾ ਤੁਹਾਨੂੰ ਕਿਸੇ ਦਾ ਫੋਨ ਆ ਜਾਵੇ ਤੁਸੀਂ ਆਪਣਾ ਨੰਬਰ ਪਾ ਦੇਵੋ ਹੋ ਸਕਦਾ ਤੁਹਾਨੂੰ ਕਮੈਂਟ ਦੇ ਵਿੱਚ ਕੋਈ ਕਮੈਂਟ ਕਰਕੇ ਪੁੱਛ ਲਵੇ ਵੀ ਇਹ ਸਾਡਾ ਵਾ ਤਾਂ ਤੁਸੀਂ ਸੋਚੋ ਕਿੱਡੀ ਵੱਡੀ ਖੁਸ਼ੀ ਦੀ ਗੱਲ ਹੋਊ ਤੁਹਾਡੇ ਲਈ ਕਿੱਡਾ ਵੱਡਾ ਪੁੰਨ ਹੋਊ ਤੁਸੀਂ ਹਰ ਰੋਜ਼ ਗੁਰੂ ਘਰ ਜਾਂਦੇ ਹੋ ਮੰਦਰ ਜਾਂਦੇ ਹੋ ਮੱਥਾ ਟੇਕਣ ਅਤੇ ਉਸ ਬੰਦਾ ਜਿਹੜਾ ਤੁਸੀਂ 20 ਸਾਲਾਂ ਤੋਂ ਉੱਥੇ ਦੇਖ ਰਹੇ ਹੋ ਅਤੇ ਉਸ ਬੰਦੇ ਦਾ ਜੇ ਤੁਸੀਂ ਘਰ ਲੱਭ ਕੇ ਦੇ ਦੇਵੋ ਉਹਨੂੰ ਜਾਂ ਉਹਦੇ ਘਰਦਿਆਂ ਤੱਕ ਉਹਨੂੰ ਪਹੁੰਚਾ ਦੇਵੋ ਜਾਂ ਤੁਸੀਂ ਸੋਚ ਕੇ ਦੇਖੋ ਇਸ ਤੋਂ ਵੱਡਾ ਕਿਹੜਾ ਪੁੰਨ ਕਰ ਲਾਂਗੇ ਆਪਾਂ ਭਰਾਵੋ ਭੈਣੋ ਸਾਡੀ ਬੇਨਤੀ ਹੈ ਜੇ ਤੁਹਾਡੇ ਕੋਲ ਸੋਸ਼ਲ ਮੀਡੀਆ ਵਰਗਾ ਐਡਾ ਪਲੇਟਫਾਰਮ ਹੈਗਾ ਵਧੀਆ ਐਡਾ ਵੱਡਾ ਹਥਿਆਰ ਹੈਗਾ ਤੁਹਾਡੇ ਹੱਥ 'ਚ ਉਹਦੀ ਵਰਤੋਂ ਕਰੋ ਯਾਰ ਪਰ ਉਹਦੀ ਇਹ ਵਰਤੋਂ ਨਹੀਂ ਵੀ ਸਾਨੂੰ ਵੀਡੀਓ ਬਣਾ ਕੇ ਭੇਜ ਦਿਓ ਜ਼ਿੰਮੇਵਾਰੀ ਖਤਮ ਕਰ ਦਿਓ ਵੀ ਬਾਈ ਇੱਥੇ ਬੈਠਾ ਬੰਦਾ ਕੀ ਉਹ ਖੰਘ ਆ ਰਹੀ ਹੈ ਚੱਲ ਨਾ ਚੱਲ ਜਾ ਪੁੱਤ ਦਵਾਈ ਲੈ ਜਾ ਅਤੇ ਮਸਲਾ ਕੀ ਆ ਵੀ ਆਪਾਂ ਨੂੰ ਵੀ ਆਪਣੀ ਜ਼ਿੰਮੇਵਾਰੀ ਨਿਭਾਉਣੀ ਪੈਣੀ ਆ ਨਹੀਂ ਤਾਂ ਛੋਟੂ ਵਰਗੇ ਬਹੁਤ ਲੋਕ ਨੇ ਜਿਹੜੇ ਵਿਚਾਰੇ ਸੜਕਾਂ 'ਤੇ ਬੈਠੇ ਨੇ ਜਿਹੜੇ ਇੱਦਾਂ ਹੀ ਜ਼ਿੰਦਗੀ ਜਿਉਂ ਜਾਂਦੇ ਨੇ ਅਸੀਂ ਥੈਂਕ ਯੂ ਕਰਦੇ ਹਾਂ ਧੰਨਵਾਦ ਕਰਦੇ ਹਾਂ ਇਹ ਵੀਰ ਦਾ ਬਬਲੂ ਵੀਰ ਦਾ ਜਿਹੜਾ ਆਪਣੇ ਭਰਾ ਨੂੰ 1800 ਕਿਲੋਮੀਟਰ ਦੂਰ ਲੈਣ ਆਇਆ ਠੀਕ ਆ ਇਹਦਾ ਥੈਂਕ ਯੂ ਕਰਦੇ ਨਹੀਂ ਤਾਂ ਸਾਡੇ ਕੋਲ ਇੱਦਾਂ ਦੇ ਪਰਿਵਾਰ ਦੇ ਮੈਂਬਰ ਆ ਸਾਡਿਆਂ ਦੇ ਕਈਆਂ ਨੇ ਤਾਂ ਘਰ ਵੀ ਪਤਾ ਲੱਗ ਗਿਆ ਕੋਈ ਲੈਣ ਹੀ ਨਹੀਂ ਆ ਰਿਹਾ ਕਈ ਇੱਦਾਂ ਦੇ ਜਿਨ੍ਹਾਂ ਦਾ ਪਤਾ ਹੀ ਨਹੀਂ ਲੱਗ ਰਿਹਾ ਕੌਣ ਨੇ ਇਹ ਬੱਚਾ ਸਾਨੂੰ ਮਿਲਿਆ ਸੀਗਾ ਆਪਣਾ ਕਾਕੂ ਦਾਸ ਹੈ ਇਹਦਾ ਨਾਂ ਇਹ ਬੱਚੇ ਦਾ ਕੁਛ ਵੀ ਨਹੀਂ ਪਤਾ ਕਾਕੂ ਦਾਸ ਇਹਨੇ ਨਾਮ ਦੱਸਿਆ ਆਪਣਾ ਕਾਕੂ ਕੈਸੇ ਹੋ ਕਿਆ ਹਾਲ ਹੈ ਗਾਉਂ ਕੌਣ ਸਾ ਗਾਉਂ ਗਾਉਂ ਕੌਣ ਸਾ ਬੇਟਾ ਗਾਉਂ ਕੌਣ ਸਾ ਹੈ ਗਾਉਂ ਅਰੇ ਕਾਕੂ ਬਤਾ ਦੇ ਯਾਰ ਗਾਉਂ ਕੌਣ ਸਾ ਹੈ ਨਹੀਂ ਬਤਾਉਣਾ ਐਂ ਹੀ ਹੱਸੀ ਜਾਂਦਾ ਰਹਿੰਦਾ ਐਂ ਹੀ ਬਸ ਇਹਨੇ ਸਾਰਾ ਦਿਨ ਇੱਦਾਂ ਹੀ ਹੱਸੀ ਜਾਣਾ ਕਾਕੂ ਨੇ ਕਾਕੂ ਤੁਹਾਡਾ ਨਾਮ ਕਿਆ ਹੈ ਭਾਈ ਨਾਮ ਕਿਆ ਹੈ ਨਾਮ ਬਤਾ ਦੇ ਨਾਮ ਬਤਾ ਦੇ ਆਪ ਬਣਾ ਲਓ ਕੈਸੇ ਹੋ ਖੁਸ਼ ਹੋ ਇੱਦਾਂ ਦੀ ਰੱਬੀ ਨੂੰ ਆ ਇਹ ਸਾਨੂੰ ਬਠਿੰਡੇ ਵਾਲੀ ਸਾਈਡ ਤੋਂ ਮਿਲਿਆ ਸੀ ਬਹੁਤ ਮਾੜੀ ਹਾਲਤ ਸੀਗਾ ਉਹ ਵੀਰ ਕੁਛ ਸਾਡੇ ਕੋਲ ਲੈ ਕੇ ਆਏ ਉਦੋਂ ਦਾ ਵੀਰ ਸਾਡੇ ਕੋਲ ਆ ਇਹਨੇ ਆਪਣਾ ਨਾਮ ਦੱਸਿਆ ਕਾਕੂ ਦਾ ਸਾ ਹੋਰ ਕੁਛ ਨਹੀਂ ਪਤਾ ਜਿੱਦਾਂ ਛੋਟੂ ਆ ਜਿਹੜਾ ਕਰਮਾਂ ਵਾਲਾ ਭਾਗਾਂ ਵਾਲਾ ਵਾ ਜਿਹੜਾ ਆਪਣੇ ਘਰ 'ਚ ਚੱਲਿਆ ਵਾਪਸ ਅਤੇ ਭਾਗਾਂ ਵਾਲੇ ਨੇ ਇਹਦੇ ਜਿਹੜੀ ਫੈਮਿਲੀ ਆ ਜਿਨ੍ਹਾਂ ਨੂੰ 14 ਸਾਲਾਂ ਬਾਅਦ ਛੋਟੂ ਮਿਲ ਗਿਆ ਵਾ ਇਹਦਾ ਨਾਂ ਹੈਗਾ ਕਿਸ਼ੋਰ ਇਹ ਆਪਣਾ ਨਾਮ ਵੀ ਭੁੱਲਿਆ ਬੈਠਾ ਸੀ ਦੇਖੋ ਕਿੱਡੀ ਵੱਡੀ ਗੱਲ ਆ ਵੀ ਆਪਣੇ ਪਰਿਵਾਰ ਨੂੰ ਵੀ ਭੁੱਲਿਆ ਬੈਠਾ ਸੀ ਇੱਦਾਂ ਹੀ ਮਨੋਜ ਆ ਇਹ ਵੀ ਗੁਜਰਾਂ ਦੇ ਘਰੇ ਗੁਲਾਮ ਬਣਾ ਕੇ ਰੱਖਿਆ ਹੋਇਆ ਸੀ ਇੱਥੇ ਖੰਡੂਰ ਪਿੰਡ ਤੋਂ ਅਸੀਂ ਛੜਾਇਆ ਸੀ ਉੱਥੋਂ ਦੇ ਬਾਈ ਨਹਿਰੂ ਹੋਣੀ ਆ ਉਹਨਾਂ ਨੇ ਦੇਖਿਆ ਇਹਨੂੰ ਕੁੱਟੀ ਜਾਂਦੇ ਸੀ ਗੁਜਰ ਉਹ ਛੜਾ ਕੇ ਇੱਥੇ ਸਾਡੇ ਕੋਲ ਲੈ ਆਇਆ ਲੋਕਡਾਊਨ ਦੇ ਵਿੱਚ ਅਤੇ ਮਨੋਜ ਨੂੰ ਆਪਣਾ ਨਾਮ ਨਾਮ ਕਿਆ ਬੇਟਾ ਗਾਉਂ ਦਾ ਨਾਮ ਬਿਹਾਰ ਔਰ ਜ਼ਿਲ੍ਹਾ ਜ਼ਿਲ੍ਹਾ ਵੀ ਬਿਹਾਰ ਪਿੰਡ ਵੀ ਬਿਹਾਰ ਆ ਜ਼ਿਲ੍ਹਾ ਵੀ ਬਿਹਾਰ ਆ ਬਸ ਇਹੀ ਪਤਾ ਹੈ ਇੱਦਾਂ ਹੀ ਪਿੱਛੇ ਖੜਾ ਪੰਕਜ ਪੰਕੂ ਆਇਆ ਇਹ ਲੁਧਿਆਣੇ ਤੋਂ ਸਰਾਭਾ ਨਗਰ ਤੋਂ ਸਾਨੂੰ ਮਿਲਿਆ ਸੀ ਇਹ ਜਦੋਂ ਮਿਲਿਆ ਸੀ ਇਹ ਦੱਸਦਾ ਸੀ ਮੇਰੇ ਪਾਪਾ ਮੈਨੂੰ ਛੱਡ ਕੇ ਚਲੇ ਇੱਥੇ ਆਇਆ ਸਰਪੰਚ ਇੱਧਰਲੇ ਪਾਸੇ ਆਇਆ ਸਰਪੰਚ ਉੱਧਰ ਨੂੰ ਮੂੰਹ ਕਰਕੇ ਦੇ ਦੁਨੀਆਂ ਨੇ ਦੇਖਣਾ ਅਤੇ ਇਹ ਬੱਚਾ ਵੀ ਆਪਣਾ ਪਿੰਡ ਦਾ ਨਾਮ ਦੱਸਦਾ ਹਰਵਾਸਪੁਰ ਹਰ ਗਾਉਂ ਦਾ ਨਾਮ ਕਿਆ ਬਾਈ ਹਰਵਾਸਪੁਰ ਜ਼ਿਲ੍ਹਾ ਸੀਤਾਪੁਰ ਸੀਤਾਪੁਰ ਔਰ ਤੁਹਾਡਾ ਨਾਮ ਕਿਆ ਹੈ ਪੰਕਜ ਔਰ ਗਾਉਂ ਦਾ ਨਾਮ ਆਪਣੇ ਬਾਪ ਦਾ ਨਾਮ ਕਿਆ ਪਿਤਾ ਜੀ ਦਾ ਹੈ ਸੁਦਰਸ਼ਨ ਮਾਤਾ ਦਾ ਨਾਮ ਮੰਮੀ ਹੈ ਮਾਤਾ ਦਾ ਨਾਮ ਔਰ ਤੁਹਾਡੇ ਗਾਉਂ ਦੇ ਮੁਖੀਆ ਦਾ ਨਾਮ ਬਾਬਰ ਜੀ ਨਹੀਂ ਔਰ ਤੁਹਾਡੀ ਦੀਦੀ ਦਾ ਨਾਮ ਬਹਿਨ ਬਹਿਨ ਦਾ ਨਾਮ ਕਿਆ ਹੈ ਬਹਿਨ ਜੀ ਭਾਈ ਦਾ ਨਾਮ ਸਰਵਣ ਇਹ ਚੀਜ਼ਾਂ ਦੱਸਦਾ ਪਤਾ ਨਹੀਂ ਸ਼ਾਇਦ ਕੋਈ ਦੇਖ ਵੀ ਰਿਹਾ ਹੋਵੇ ਇਹਨੂੰ ਵੀਡੀਓ ਦੇ ਵਿੱਚ ਪਰ ਨਹੀਂ ਕੋਈ ਲੈਣ ਆਇਆ ਇਹ ਰਮਤਾ ਇਹਦੀਆਂ ਲੱਤਾਂ ਟੁੱਟੀਆਂ ਹੋਈਆਂ ਸੀ ਫਿਰੋਜ਼ਪੁਰ ਤੋਂ ਲੈ ਕੇ ਆਏ ਸੀ ਬਹੁਤ ਮਾੜੀ ਹਾਲਤ 'ਚ ਮਿਲਿਆ ਸੀ ਸਾਨੂੰ ਇਹਦਾ ਵੀ ਅੱਜ ਤੱਕ ਇਹਨੇ ਨਾਮ ਦੱਸਿਆ ਆਪਣਾ ਰਮਤਾ ਕਿਆ ਨਾਮ ਹੈ ਭਾਈ ਜੀ ਨਾਮ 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 ਕਿਆ ਹੈ ਨਾਮ ਤੁਹਾਡਾ ਨਾਮ ਕਿਆ ਹੈ ਤੇਰਾ ਨਾਮ ਕਿਆ ਹੈ ਕਾਪੀ ਪੈੱਨ ਵੀ ਇਹਨੂੰ ਅਸੀਂ ਦਿੱਤਾ ਇਹਨੂੰ ਲਿਖਣਾ ਨਹੀਂ ਆਉਂਦਾ ਕੁਛ ਵੀ ਬਹੁਤ ਵਾਰੀ ਅਸੀਂ ਕਾਪੀ ਪੈੱਨ ਦਿੱਤਾ ਨਾਮ ਤੁਹਾਡਾ ਨਾਮ ਰਮਤੇ ਗਾਉਂ ਗਾਉਂ ਕੌਣ ਸਾ ਗਾਉਂ ਕਹਾਂ ਪੇ
बोल भी नहीं हो रहा पूरा है तो बेचारे तो चाचे नाल ते इदा ही जमातू नु भी तुसी जान दियो इधर ही चल वीरे इधर ही चल बिकी उधर आ जा मैं आ गया मेरे को ये जमातू है जी जनता जनता तुम्हारा नाम क्या है भाई जनता जनता तुम्हारे गांव का नाम क्या है गांव का नाम नहीं गांव गांव बरखा छपा और जिला हाँ जिला कौन सा है जिला शहर हजारीबाग और तुम्हारे बाबा का नाम क्या है बाबा हरी माथुर भाई का नाम नरेना और बहन का नाम रुदनी और माँ का नाम माँ अम्मा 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 आई है एक गुलाम बना के रखे तुझे पता ही है तो अजी फिरोजशाह पिंड तो छड़ा के लेके आए सी एक्स पंच में प्यार सिंह के घरों है ना बापू जी कौन पूछो वाला सरदार जी पगड़ी बांधते कहाँ पे कहाँ पे सही करी जाता है तेरा नाम की है बापू जी तेरा नाम क्या है तेरा नाम है ਇਹ ਬਟਾਲੇ ਤੋਂ ਮਿਲਿਆ ਬੱਚਾ ਇਹਦਾ ਬੜਾ ਗਲਤ ਕੰਮ ਹੋ ਰਿਹਾ ਵੀ ਉੱਥੇ ਸਾਨੂੰ ਲੈ ਕੇ ਆਏ ਕਸ਼ਮੀਰ ਸਾਡੇ ਕੋਲ ਇੱਦਾਂ ਹੀ ਇਹ ਗੋਪਾਲ ਬਾਪੂ ਨੂੰ ਤੁਸੀਂ ਜਾਣਦੇ ਹੋ ਗੁੰਗਾ ਤੇ ਬੋਲਾ ਵਾ ਇਹਨੂੰ ਵੀ ਅਸੀਂ ਚੰਦ ਬਾਜੇ ਪਿੰਡ ਤੋਂ ਛਡਾ ਕੇ ਲੈ ਕੇ ਆਏ ਸੀ ਕਿੰਨੇ ਸਾਲਾਂ ਤੋਂ ਗੁਲਾਮ ਸੀ ਇਹਦਾ ਵੀ ਕੁਛ ਨਹੀਂ ਪਤਾ ਹੈ ਕੌਣ ਆ ਕਿਹੜੇ ਪਿੰਡ ਦਾ ਕਿੱਥੋਂ ਆ ਸਾਡੇ ਗੋਪਾਲ ਬਾਪੂ ਨੂੰ ਤੁਸੀਂ ਜਾਣਦੇ ਹੋ ਇਹਦਾ 40-42 ਸਾਲਾਂ ਬਾਅਦ ਘਰ ਲੱਭਿਆ ਪਰ ਉਹ ਵੀ ਦੇਖ ਕੇ ਮੁੜ ਕੇ ਲੈ ਕੇ ਨਹੀਂ ਗਏ ਹੈ ਨਾ ਕਈ ਵਾਰੀ ਕਿਸੇ ਦਾ ਆਪਣਾ ਮਿਲ ਜਾਂਦਾ ਉਹ ਲੈ ਕੇ ਨਹੀਂ ਜਾਂਦਾ जफ्फी पा रहा प्यार बहुत करदा नीरज भी साडे नाल बहुत प्यारा है ना नीरज महतपुर और तुम्हारा नाम क्या है और मम्मा का नाम और पिताजी का नाम और बहन का नाम और भाई का नाम और एक और भाई बबुआ बबुआ आप बताए ना सारा कुछ गाँव महतपुर जगराओं पटियाला इदा के गाँव पिंड का नाम दसदा रहा यूपी पता ऊपी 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 बस ऐ कही जाता रहा होर कुछ नहीं पता इदा ही यह साडा साहिब सिंह है ये सिर च कीड़े पे गिची च बहुत माड़ी हालत च मिलिया सी वीर यदा भी नहीं अज तक स्वामी है स्वामी तुम्हारे गाँव का नाम क्या है वरिंदर तुम्हारा नाम है गांव का नाम है ना पता और जिला कौन सा जिला है पटना अभी जो तू बोल रहा था बनारस है ये दसना नहीं चाहता इन्हें सानू पहला तो सीधी का कि मैं करे नहीं जाना जो ना पता नहीं बेचारा केड़े हिलाता है घरों निकला है अपना नाम वरिंदर दादा कहना मैं पिंड का नाम नहीं दसना ना बाप का नाम दसना बहुत बार इसने कोशिश की आ पता नहीं बेचारे की मजबूरी रही होनी है ये अलीपुर खालसा वाले मनप्रीत सिंह जी आ जोड़े वीर होने कथावाचक ने वो साढ़े को छड़ के गए थे 2016 के विकास आ विकास कैसे हो कौन सा जिला है तुम्हारा है बॉम्बे बॉम्बे कहाँ पे बॉम्बे तो बहुत बड़ा है आप ऐसे खाने नहीं करते हैं क्या पिंब जी ऊंचा बोलो अच्छी से क्या कहाँ के रहने वाले हो पिम जी क्या है कॉलोनी है पिम जी कहाँ पड़ती है जी इसके नजदीक कौन सा पड़ता है एरिया बड़ा मशहूर एरिया बॉम्बे तो है शहर है बहुत बड़ा और क्या चीज है वहाँ नजदीक नहीं कोई और जैसे बॉम्बे के मशहूर जगह पे जूह चपाती है ऐसा कुछ है कोई है नजदीक में कहाँ पे था घर तुम्हारा पिम जी जिला कौन सा जिला कॉलोनी जिला कौन सा जिला
सिटी कौन सी, स्टेशन कौन सा पड़ता है, स्टेशन ट्रेन का स्टेशन होता है ना जैसे यहाँ ट्रेन रुकती है, कौन सा स्टेशन पड़ता है, दादर पड़ता है, ठाणे पड़ता है, क्या पड़ता है, दादर, दादर के पास में हो तुम, कितना है, क्या नाम है तुम्हारा, और पिताजी का नाम, उत्तम, माता जी का नाम, सुजर भाई, भाई बहन है, एक है, क्या नाम है इसका, रतन, तुम घर जाना चाहते हो, कब जाओगे, गांव का तो नाम पता नहीं तेरे को, एड्रेस तो पता नहीं है, कैसे जाओगे, पैदल ही चले जाओ, ये भी बहुत माड़ी हालत मिलिया सी सानू, तो ये इन्ना का एड्रेस दसदा वा, वाहेगुरू कृपा करन, असीं कोशिश कीती है, सानू लिंक नहीं मिल रहा अगों कोई भी, हौली हौली असीं सच्चे पातशाह मेहर करन इहदा भी करके इहदा लभांगे जरूर, कितें ना कितें भी अपने परिवार तक जाऊगा। इस तरह ही छोटू किधर गया, वाशरूम चलिया गया, तो साड़ी बेनती, हाँ दस की कहना भाई बोलो, हाँ ये दीपक है जी, एदा भी नहीं पता सानू कुछ भी, ये भी गुजरां ने गुलाम बना के रखा हुआ सी, तो एदा भी, हाँ छोटू गोपाल दीपक कैसे हो, तुम्हारे गांव का नाम क्या है, क्या इंदौर है, इंदौर, इंदौर, और गांव का नाम, गांव, शहर का नाम, माँ का नाम क्या, माँ क्या, मम्मी का नाम क्या है, माया, माया, पिताजी का नाम, बाप क्या, क्या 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 शाम शाम शाम, अच्छा शाम, अरे क्या बात है, तेरा नाम क्या है, दीपक, दीपक, और तुम्हारे भाई का नाम क्या है, चमन, चमन चमन चाचू, चाचू, घर जाना चाहते हो तुम, घर कहाँ है, इंदौर है, इंदौर में है, इंदौर शहर में पड़ता है, और घर के पास कौन सी चीज है तुम्हारे, है कुछ, तो इदा दिया प्रवास, शेर सिंह, शेर सिंह आगे आ जाओ, शेर सिंह घर जाना है, कहाँ पे घर, मंडी है, छोटी मंडी, छोटी मंडी, कहाँ पे, ये मंडी हमें है, मंडी मंडी है, कहाँ पे पड़ती है ये मंडी, कौन सा शहर, कौन सा, बड़ी मंडी, आगे छोटी मंडी आ गई, छोटी मंडी कौन से शहर में पड़ती है, यही कौन सा नाम क्या है शहर का, यूपी में है, बिहार में है, कहाँ पे है, यहीं पे है, कहाँ पे, जहाँ चले, अच्छा मंडी में कहाँ सोते थे, वहाँ वहीं पे सो जाते, आंखों से दिखाई देता है, पहले दिखता था, पहले नहीं दिखता था, ये शेर सिंह है जी, इन अखा की रोशनी है, अखा तो अन्ना सी बेचारा, अपने तलवंडी जी भाई की तलवंडी है, उत्थे एक बस अड्डे च पिया सी, कई सालों तो कोई बंदे ने इनू अपने घरे रखिया सी, काम करवाउंदा सी, जदों इहदी अखा की रोशनी चले गई, इनू चक बाहर कढ़ता घरों कुट के, इहदियां एड्डे एड्डियां लंबियां जटावां सिर च जूआं पईआं होईआं बेचारे दे, उत्थे 8-10 सालों तो पिया सी, बहुत माड़ी हालत, अखा तो अन्ना होया हुआ बंदा, वाहिगुरु की कृपा, अज तो 3 साल पहला सानू इहदी बापू की सेवा का मौका मिलिया, उत्थों लैके आए, हाँ कड़ा लुकी किड़ा, तो अज बापू अखा तो भी देखण लग गया, वधिया रोशनी इहदी आ गई अखा की, अजय बापू एक चंगा खुशी वाला जीवन जिउंदा, पर इहदा आपां घर बार तां नहीं कुछ पता लग रहा सानू, पर शेर सिंह अज वधिया, ठीक है शेर सिंह, सुन खुश है, खुश रहता है भाई, अपनी जिंदगी कढ़दा भी उत्थे, शेर सिंह घर जाओगे, अरे जाना पड़ेगा, खुश दिल बंदा बहुत, बाय बाय, सत श्री अकाल, ਅਤੇ ਬਸ ਇੰਨੀਆਂ ਕੁ ਸਾਡੀਆਂ ਬੇਨਤੀਆਂ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਅਤੇ ਛੋਟੂ ਆਪਣੇ ਪਰਿਵਾਰ ਦੇ ਨਾਲ ਵਾਪਸ ਚੱਲਿਆ ਆਪਣੇ ਘਰ ਦੇ ਵਿੱਚ, ਅਤੇ ਅਰਦਾਸ ਕਰਿਓ ਛੋਟੂ ਦੀ ਆਉਣ ਵਾਲੀ ਜ਼ਿੰਦਗੀ ਹੈ ਜਿਹੜੀ ਉਹ ਖੁਸ਼ੀਆਂ ਭਰੀ ਹੋਵੇ, ਅਤੇ ਇਹਦਾ ਪਰਿਵਾਰ ਆ ਜਿਹੜਾ ਪਿਛਲੇ 14 ਸਾਲਾਂ ਤੋਂ ਛੋਟੂ ਨੂੰ ਲੱਭ ਰਿਹਾ ਸੀਗਾ, ਉਹਦੇ ਪਰਿਵਾਰ ਨੂੰ ਛੋਟੂ ਆਪਣੇ ਪਰਿਵਾਰ ਦੇ ਵਿੱਚ ਰਹਿ ਕੇ ਜਾ ਕੇ ਖੁਸ਼ ਰਹੇ, ਇਹੀ ਸਾਡੀ ਵਾਹਿਗੁਰੂ ਅੱਗੇ ਅਰਦਾਸ ਆ, ਤੁਸੀਂ ਵੀ ਸਾਰੇ ਅਰਦਾਸ ਕਰਿਓ,
ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨ, ਚੜ੍ਹਦੀ ਕਲਾ ਬਖਸ਼ਣ, ਤੰਦਰੁਸਤੀ ਬਖਸ਼ਣ। ਜਿਹੜੇ ਆ ਲੋਕ ਜਿਹੜੇ ਤੁਹਾਨੂੰ ਮਿਲਾਏ ਆ, ਜਿਨ੍ਹਾਂ ਦੇ ਘਰ ਬਾਰ ਨਹੀਂ ਪਤਾ, ਜਿਨ੍ਹਾਂ ਦਾ ਪਤਾ ਹੀ ਨਹੀਂ ਉਹ ਕੌਣ ਨੇ ਕਿੱਥੋਂ ਨੇ, ਇਹਨਾਂ ਦੇ ਸਾਰਿਆਂ ਦੇ ਘਰ ਲੱਭ ਸਕਣ, ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਦਿਆ ਕਰੋ, ਕਿਉਂਕਿ ਤੁਹਾਡੀ ਸ਼ੇਅਰ ਕੀਤੀ ਹੋਈ ਵੀਡੀਓ ਆ ਜਿਹੜੀ, ਉਹ ਸ਼ਾਇਦ ਕਿਸੇ ਦੀ ਜ਼ਿੰਦਗੀ ਦੇ ਵਿੱਚ ਕੁਛ ਚੰਗਾ ਕਰ ਦੇਵੇ, ਸ਼ਾਇਦ ਵਿਕਾਸ ਦਾ ਘਰ ਲੱਭ ਜਾਵੇ, ਸ਼ਾਇਦ ਜਮਾਤੂ ਬਾਬੇ ਦਾ ਘਰ ਲੱਭ ਜਾਵੇ, ਸ਼ਾਇਦ ਸਾਡੇ ਸਵਾਮੀ ਦਾ ਰਵਿੰਦਰ ਦਾ ਘਰ ਲੱਭ ਜਾਵੇ, ਸਾਹਿਬ ਦਾ ਲੱਭ ਜਾਵੇ, ਆਸ਼ੀਸ਼ ਦਾ ਘਰ ਲੱਭ ਜਾਵੇ, ਸ਼ਾਇਦ ਬਾਪੂ ਰਮੇਸ਼ ਚੰਦ ਸ਼ਰਮੇ ਦਾ ਕੋਈ ਪਰਿਵਾਰਕ ਮੈਂਬਰ ਆ ਜਾਵੇ, ਪ੍ਰਿੰਸ ਦਾ ਘਰ ਲੱਭ ਜਾਵੇ, ਇਹਦਾ ਤਾਂ ਘਰ ਪਤਾ ਸਾਨੂੰ, ਗੱਲ ਵਾਲੇ ਦਾ ਬਾਈ, ਗੱਲ ਵਾਲੇ ਕਿੱਡਾ ਤੱਟ ਕੇ ਜਾ ਕਿੱਡਾ ਕੱਢਾ ਕੱਢਾ ਕਿੱਡਾ, ਇੱਧਰ ਦੀਪਕ ਦਾ ਘਰ ਲੱਭ ਜਾਵੇ, ਇੱਧਰ ਪੰਕਜ ਦਾ ਘਰ ਲੱਭ ਜਾਵੇ, ਹੈ ਨਾ। ਬਹੁਤ ਇੱਦਾਂ ਦੇ ਸਾਡੇ ਮੈਂਬਰ ਨੇ ਪਰਿਵਾਰ ਦੇ ਜਿਨ੍ਹਾਂ ਦੇ ਘਰ ਲੱਭਣੇ, ਮਨੋਜ ਦਾ ਘਰ ਲੱਭ ਜਾਵੇ, ਇਹ ਸਾਰੇ ਲੋਕ ਆ ਜਿਹੜੇ ਤੁਹਾਡੀ ਸ਼ੇਅਰ ਕੀਤੀ ਵੀਡੀਓ ਦੀ ਵੇਟ ਕਰਦੇ ਨੇ, ਵੀ ਤੁਸੀਂ ਇਹਨਾਂ ਦੇ ਘਰ ਤੱਕ ਕਦੋਂ ਉਹ ਵੀਡੀਓ ਪਹੁੰਚਾਓਗੇ, ਕਦੋਂ ਤੁਸੀਂ ਇਹਨਾਂ ਦੇ ਪਰਿਵਾਰ ਤੱਕ ਇਹਨਾਂ ਦੀ ਇਹ ਜਿਹੜੀ ਜਿਉਂਦੀ ਜਾਗਦੀ ਮੂਰਤ ਪਹੁੰਚਦੀ ਹੋਊਗੀ, ਕਦੋਂ ਇਹਨਾਂ ਦੇ ਪਰਿਵਾਰ ਨੂੰ ਲੱਗੂਗਾ ਵੀ ਸਾਡੇ ਪੁੱਤ ਆ ਜਿਹੜੇ ਉਸ ਜਿਉਂਦੇ ਜਾਗਦੇ ਆ, ਅਤੇ ਨਹੀਂ ਤਾਂ ਜਿੱਦਾਂ ਬਬਲੂ ਉਹਨਾਂ ਨੇ ਇੱਦਾਂ ਹੋ ਗਿਆ ਸੀਗਾ ਵੀ ਕਿਤੇ ਖਤਮ ਹੀ ਹੋ ਗਿਆ ਛੋਟੂ, ਇਹਨਾਂ ਨੂੰ ਐਂ ਹੋ ਗਿਆ ਸੀ ਸ਼ਾਇਦ ਮਰ ਗਿਆ ਹੋਊਗਾ। 14 ਸਾਲ ਥੋੜ੍ਹੇ ਨਹੀਂ ਹੁੰਦੇ ਜ਼ਿੰਦਗੀ ਦੇ, 14 ਸਾਲ ਆਪਣੇ ਘਰ ਤੋਂ ਦੂਰ ਗਿਆ ਛੋਟੂ, ਤੁਹਾਡੀਆਂ ਦੁਆਵਾਂ ਅਤੇ ਵਾਪਸਾਂ ਅੱਜ ਘਰ ਚੱਲਿਆ ਵਾਪਸ। ਬਾਕੀ ਫਿਰ ਸਪੈਸ਼ਲ ਧੰਨਵਾਦ ਕਰਦੇ ਹਾਂ ਅਸ਼ਵਨੀ ਬਾਈ ਜੀ, ਉਹਨਾਂ ਦਾ ਜਿਨ੍ਹਾਂ ਨੇ ਐਫਰਟਸ ਕੀਤੇ, ਜਿਨ੍ਹਾਂ ਨੇ ਪੂਰੀ ਜ਼ਿੰਮੇਵਾਰੀ ਨਾਲ ਉਹਨਾਂ ਦਾ ਪਰਿਵਾਰ ਲੱਭਿਆ ਅਤੇ ਉਹਦੇ ਪਰਿਵਾਰ ਨੂੰ ਇੱਥੇ ਤੱਕ ਪਹੁੰਚਣ ਦਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ।